ਇਹ ਆ ਦੁਨੀਆ ਦਾ ਸਭ ਤੋਂ ਵੱਡਾ ਟਰੱਕ। ਦੇਖੋ ਤੁਸੀਂ ਕਿੱਡਾ ਵੱਡਾ ਵਾਕਵੋ ਕੰਪਨੀ ਦਾ ਆ ਇਹ ਮਾਡਲ 3220 1971 ਦਾ ਬਣਿਆ ਹੋਇਆ ਇਹ। ਅਤੇ 2500 ਹਾਰਸ ਪਾਵਰ ਦਾ ਇਹਦਾ ਇੰਜਣ ਸੀਗਾ ਅਤੇ 40 ਦੀ ਸਪੀਡ 'ਤੇ ਮੈਕਸੀਮਮ ਜਾਂਦਾ ਸੀ। ਆਜੋ ਦਿਖਾਈਏ ਤੁਹਾਨੂੰ। ਦੇਖੋ ਤੁਸੀਂ ਇਹਦੇ ਟਾਇਰ ਦੇਖੋ ਕਿੱਡੇ ਵੱਡੇ ਆ। ਲਗਭਗ ਇਹ 20 ਤੋਂ 25 ਹਜ਼ਾਰ ਡਾਲਰ ਦਾ, ਇੰਡੀਆ ਦੇ 25-30 ਲੱਖ ਦਾ ਇੱਕ ਟਾਇਰ ਵਾ ਇਹ। ਅਤੇ ਆਜੋ ਅੱਗੇ ਉਹ 'ਤੇ ਮੂਹਰੇ ਦੇਖੋ ਤੁਸੀਂ। ਅਸਲ ਦੇ ਵਿੱਚ ਮਾਈਨਿੰਗ ਦੇ ਵਿੱਚੋਂ ਜਿਹੜਾ ਜਿਵੇਂ ਪੱਥਰਾਂ ਦੇ ਵਿੱਚੋਂ ਕਾਪਰ ਵਗੈਰਾ ਕੱਢਦੇ ਸੀਗੇ, ਉਹਨੂੰ ਇਹ ਲੈ ਕੇ ਜਾਂਦਾ ਸੀਗਾ, ਇਹਦੇ ਵਿੱਚ ਢੋਂਦੇ ਸੀਗੇ। ਦੇਖੋ ਤੁਸੀਂ ਕਿਆ ਬਾਤ ਆ। ਅਤੇ ਦੁਨੀਆ ਦਾ ਸਭ ਤੋਂ ਵੱਡਾ ਟਰੱਕ ਦੇਖੋ ਕਿੱਡਾ ਵੱਡਾ, ਕਿਆ ਬਾਤ ਆ। ਇਹਦੇ ਲਈ ਸਪੈਸ਼ਲ ਸੜਕਾਂ 'ਚ ਉਸ ਟਾਈਮ 'ਤੇ ਮੈਨੂੰ ਲੱਗਦਾ ਯੂਜ਼ ਕਰਦੇ ਹੋਣੇ ਆ ਆਫ ਰੋਡਿੰਗ 'ਤੇ। ਕਿਆ ਬਾਤ ਆ, ਧੰਨਵਾਦ ਜੀ।